हे गाइज वेलकम टू माई चैनल। ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬੇਸਣ ਦੀ ਬਰਫੀ ਬਣਾਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਤਾਂ ਜੋ ਮੇਰੀ ਹਰ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। सो इस रेसिपी ਲਈ मैं 1 कप बेसन लिया है ते हाफ कप देसी घी, हाफ कप शुगर ते शुगर ਦੀ ਕੁਆਂਟੀਟੀ ਤੋਂ ਹਾਫ ਪਾਣੀ ਲਿਆ ਹੈ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਚਾਸ਼ਨੀ ਤਿਆਰ ਕਰਦੇ ਹਾਂ। ਚਾਸ਼ਨੀ ਨੂੰ ਤੁਸੀਂ ਮੀਡੀਅਮ ਫਲੇਮ ਤੇ 4 ਮਿੰਟ ਲਈ ਬੋਇਲ ਕਰਨਾ ਹੈ। ਚਾਸ਼ਨੀ ਵਿੱਚ ਮੈਂ 2 ਇਲਾਇਚੀ ਐਡ ਕੀਤੀ ਹੈ। ਤੁਸੀਂ ਇਸ ਦੀ ਜਗ੍ਹਾ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਹੁਣ ਆਪਾਂ ਆਪਣਾ ਬੇਸਨ ਤਿਆਰ ਕਰਦੇ ਹਾਂ। ਤੁਸੀਂ ਬੇਸਣ ਨੂੰ ਮੀਡੀਅਮ ਫਲੇਮ ਤੇ ਹੀ 7 ਤੋਂ 8 ਮਿੰਟ ਤੱਕ ਪਕਾਉਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਬੇਸਣ ਦਾ ਕਲਰ ਬਿਲਕੁਲ ਬਰਾਊਨ ਹੋ ਚੁੱਕਾ ਹੈ। ਹੁਣ ਮੈਂ ਇਸ ਵਿੱਚ ਚਾਸ਼ਨੀ ਐਡ ਕਰਾਂਗੀ। ਚਾਸ਼ਨੀ ਪਾਉਣ ਤੋਂ ਬਾਅਦ ਤੁਸੀਂ ਸਿਰਫ ਇਸ ਨੂੰ 2 ਮਿੰਟ ਤੱਕ ਪਕਾਉਣਾ ਹੈ।
ਤੁਸੀਂ ਇਸ ਨੂੰ ਕਿਸੇ ਵੀ ਡਰਾਈ ਫਰੂਟ ਨਾਲ ਗਾਰਨਿਸ਼ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਕੱਟ ਕੇ 15 ਮਿੰਟ ਲਈ ਫ੍ਰਿਜ ਵਿੱਚ ਰੱਖਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।